किन चलिए परदेश प्रोग्राम च तुहाडा सब दा स्वागत है। अज असीं तुहानूं लैके चल रहे हां ड्रीम्स वे ग्रुप ऑफ इंस्टीट्यूट एंड इमीग्रेशन सर्विसेज, तहसील रोड जगराऊं। इत्थे आईएलटीएस, पीटीई, सेलपिप, सीडी आईएलटीएस, नैनी ते स्पोकन इंग्लिश दे कोर्सेज करवाए जांदे ने। इस दे नाल नाल बाहर जाण दे इच्छुक विद्यार्थियों दे लई स्टडी वीजा और विजिटर वीजा दा प्रबंध भी किया जाता है। इतों का स्टाफ बेहद मेहनती तजुर्बेकार है। इतने लेट इवनिंग बैचेस लगते हैं, इंटरव्यू प्रैपरेशन करवाई जाती है, तो ऑनलाइन क्लासेस भी लीतियां जांदियां ने। सारी टीम ने इतों के ओनर्स नाल गलबात की, जिन्होंने सानू ड्रीम्स वे ग्रुप ऑफ इंस्टीट्यूट बारे विस्तृत जानकारी दी। आओ चलते हैं ड्रीम्स वे ग्रुप ऑफ इंस्टीट्यूट एंड इमीग्रेशन सर्विसेज जगराऊं। किंज जाइए प्रदेश प्रोग्राम च तुहाडा स्वागत है। अज असीं आए हां ड्रीम वे, एक ऐसा नाम जिन्होंने पिछले लंबे समय तो सेवावां जिहड़ियां जगराऊं विखे दित्तियां, 7 साल का इन्हां दा जगराऊं विखे तजर्बा और काफ़ी पुराना इन्हां ने अपना इमीग्रेशन का, वीर जी ने और मैडम ने टीचिंग का बड़ा एक्सपीरियंस हैगा। ये आईलैट्स ते इमीग्रेशन दोनों का समेल आ। मैडम जिहड़े आ ਉਹ ਆਈਲੈਟਸ ਵਾਲਾ ਜਿਹੜਾ ਵਿਭਾਗ ਆ ਉਹ ਸੰਭਾਲਦੇ ਨੇ ਔਰ ਸਰ ਜਿਹੜੇ ਹੈਗੇ ਉਹ ਇਮੀਗ੍ਰੇਸ਼ਨ ਵਾਲਾ। ਸਰ ਤੁਹਾਡਾ ਦੋਨਾਂ ਦਾ ਸਵਾਗਤ ਹੈ ਸਾਡੇ ਸਪੈਸ਼ਲ ਸ਼ੋਅ 'ਤੇ। ਥੈਂਕ ਯੂ ਸਰ। ਥੈਂਕ ਯੂ ਸਰ। ਕੀ ਕਹਿਣਾ ਚਾਹੋਗੇ ਕਿ ਇੱਕੋ ਛੱਤ ਦੇ ਥੱਲੇ ਬੱਚੇ ਨੂੰ ਪੂਰਾ ਨੈਟਵਰਕ ਮਿਲਦਾ? ਪਹਿਲਾਂ ਆਉਂਦਾ ਬੱਚਾ, ਉਹਨੂੰ ਈ ਜ਼ੋਨ 'ਚ ਲਿਆ ਜਾਂਦਾ, ਉਹਨੂੰ ਆਈਲੈਟਸ ਬਾਰੇ ਦੱਸਿਆ ਜਾਂਦਾ ਕਿ ਇਹ ਕੋਈ ਹੋਊਗਾ ਨਹੀਂ ਹੈ, ਔਰ ਜਿਸ ਤਰੀਕੇ ਨਾਲ ਮੈਡਮ ਦਾ ਲੰਬਾ ਐਕਸਪੀਰੀਅੰਸ ਆ, ਮੈਡਮ ਨੇ ਸੈਕਿੰਡਾਂ ਦੀ ਗਿਣਤੀ ਦੇ ਬੱਚਿਆਂ ਨੂੰ ਪੜ੍ਹਾਇਆ ਔਰ ਇੱਕ ਬਾਹਰ ਦਾ ਰਸਤਾ ਦਿਖਾਇਆ, ਔਰ ਤੁਸੀਂ ਇਮੀਗ੍ਰੇਸ਼ਨ 'ਚ ਐਕਸਪਰਟ ਹੋ, ਅਤੇ ਦੋਨਾਂ ਦਾ ਮਤਲਬ ਇੱਕ ਛੱਤ ਦੇ ਥੱਲੇ ਜਦੋਂ ਬੰਦਾ ਆ ਜਾਂਦਾ ਤਾਂ ਇੱਥੋਂ ਫਲਾਈ ਕਰਕੇ ਜਾਂਦਾ, ਕੀ ਕਹਿਣਾ ਚਾਹੋਗੇ? ਅਸੀਂ ਪਿਛਲੇ ਲੰਬੇ ਸਮੇਂ ਤੋਂ ਡ੍ਰੀਮਸ ਵੇ ਗਰੁੱਪ ਆਫ ਇੰਸਟੀਟਿਊਟ ਦੇ ਨਾਲ ਕੰਮ ਕਰ ਰਹੇ ਹਾਂ। ਸਾਡੀ ਆਪਣੀ ਇਹ ਫਰਮ ਆ ਡ੍ਰੀਮਸ ਵੇ ਗਰੁੱਪ ਆਫ ਇੰਸਟੀਟਿਊਟ, ਅਤੇ ਅਸੀਂ ਬੱਚਿਆਂ ਨੂੰ ਮੋਸਟਲੀ ਕੀ ਕਰਦੇ ਹਾਂ, ਜਿਹੜੇ ਬੱਚੇ ਸਾਡੇ ਕੋਲ ਆਈਲੈਟਸ ਕਰਨ ਵਾਸਤੇ ਆਉਂਦੇ ਆ ਉਹਨਾਂ ਨੂੰ ਮੂਵਮੈਂਟ ਕਰਦੇ ਹਾਂ ਬੱਚਿਆਂ ਨੂੰ ਕਿ ਸਟੂਡੈਂਟ ਵੀਜ਼ਾ ਦੇ ਵਿੱਚ ਹੀ ਤੁਹਾਨੂੰ ਪ੍ਰੋਪਰ ਤਰੀਕੇ ਨਾਲ ਸਰਵਿਸ ਬਹੁਤ ਵਧੀਆ ਦੇਵਾਂਗੇ, ਦਿੰਦੇ ਵੀ ਹਾਂ। ਸਾਡਾ ਰੀਸੈਂਟਲੀ ਇੱਕ ਹੋਰ ਸਟੂਡੈਂਟ ਵੀਜ਼ਾ ਲੱਗਿਆ ਵਿਦਾਊਟ ਆਈਲੈਟਸ UK ਦਾ, ਉਹ ਬੱਚਾ ਸਾਡੇ ਕੋਲ ਇੱਥੇ ਆਇਆ ਸੀ, ਉਹਨੇ BTECH ਕੀਤੀ ਸੀ, 2 ਸਾਲ ਦਾ ਗੈਪ ਸੀ, ਬਹੁਤ ਪਰੇਸ਼ਾਨ ਸੀ ਬੱਚਾ ਉਹ। ਉਹ ਬੱਚਾ ਹੁਣ ਜਾ ਚੁੱਕਿਆ ਵਾ ਬ੍ਰੈਡਫੋਰਡ ਸਿਟੀ ਦੇ ਵਿੱਚ, UK ਦੇ ਵਿੱਚ। ਇਸ ਕਰਕੇ ਮੈਂ ਮੰਨ ਲਓ ਵੀ ਜੋ ਵੀ ਬੱਚੇ ਸਾਡੇ ਕੋਲ ਆਉਣਾ ਚਾਹੁੰਦੇ ਆ ਵਿਦਾਊਟ ਆਈਲੈਟਸ UK ਦਾ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਆ ਤਾਂ ਜਦੋਂ ਮਰਜ਼ੀ ਆਓ, ਤੁਹਾਨੂੰ ਅਸੀਂ ਬਹੁਤ ਵਧੀਆ ਸਰਵਿਸ ਦੇਵਾਂਗੇ। ਜਗਰਾਓਂ ਸ਼ਹਿਰ ਦੇ ਵਿੱਚ ਡ੍ਰੀਮਸ ਵੇ ਗਰੁੱਪ ਆਫ ਇੰਸਟੀਟਿਊਟ, ਤਹਿਸੀਲ ਰੋਡ ਜਗਰਾਓਂ ਸਾਡਾ ਐਡਰੈਸ, ਅਤੇ ਸਾਡੇ ਨਾਲ ਜਿਵੇਂ ਵੀ ਕੰਟੈਕਟ ਦੇ ਵਿੱਚ ਆਉਂਗੇ ਬੱਚੇ, ਮੰਨ ਲਓ ਆਉਣਗੇ, ਅਸੀਂ ਪ੍ਰੋਪਰ ਸਰਵਿਸ ਦੇਵਾਂਗੇ ਇਮੀਗ੍ਰੇਸ਼ਨ ਦੇ ਵਿੱਚ। ਕਿਸੇ ਵੀ ਤਰ੍ਹਾਂ ਦਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ, ਕੈਨੇਡਾ, ਆਸਟ੍ਰੇਲੀਆ, USA, UK, ਅਸੀਂ ਤੁਹਾਨੂੰ ਪ੍ਰੋਪਰ ਸਰਵਿਸ ਦੇਵਾਂਗੇ। ਦੂਸਰੀ ਗੱਲ, ਹੋਰ ਜਿਹੜੇ ਬੱਚੇ ਸਾਡੇ ਕੋਲ ਆਈਲੈਟਸ ਕਰਦੇ ਆ, PTE ਕਰਦੇ ਆ, ਕਿਸੇ ਬੱਚੇ ਦੇ ਬੈਂਡ ਸਕੋਰ ਘੱਟਦੇ ਆ, ਕਿਸੇ ਵੀ ਮੰਨ ਲਓ ਵੀ ਆਈ ਥਿੰਕ ਮੰਨ ਕੇ ਚੱਲੇ ਕਿ ਰੀਡਿੰਗ ਦੇ ਵਿੱਚੋਂ ਬੈਂਡ ਸਕੋਰ ਘੱਟਦੇ ਆ, ਰੀਡਿੰਗ ਦੇ ਵਿੱਚ ਬਹੁਤ ਐਕਸਪਰਟ ਸਾਡੇ ਕੋਲ ਟੀਚਰ ਆ, ਤਾਂ ਉਹਦੇ ਵਿੱਚ ਬੈਂਡ ਸਕੋਰ ਵੀ ਬਹੁਤ ਵਧੀਆ ਆਉਂਦੇ ਆ। ਅਸੀਂ ਆਪਣੇ ਵੀ ਬੈਕ 'ਤੇ ਚੱਲੀਏ ਤਾਂ ਮੰਨ ਲਓ ਵੀ ਲਾਸਟ ਵੀਕ ਦੇ ਵਿੱਚ ਸੈਟਰਡੇ ਸਾਡਾ ਮੌਕ ਟੈਸਟ ਹੋਇਆ ਸੀਗਾ, ਸਾਡੇ ਬੱਚਿਆਂ ਨੇ ਮੌਕ ਟੈਸਟ ਦੇ ਵਿੱਚ ਹੀ 9 ਬੈਂਡ ਪ੍ਰਾਪਤ ਕੀਤੇ ਸੀਗੇ। ਬਹੁਤ ਵਧੀਆ ਮੰਨ ਲਓ ਇਹ ਸਟੋਰੀ ਆ ਸਾਡੀ, ਮੰਨ ਲਓ ਵੀ ਇੱਦਾਂ ਦਾ ਨਹੀਂ ਹੈਗਾ ਕਿ ਸਾਡੇ ਕੋਲ ਆਓ, ਅਸੀਂ ਤੁਹਾਨੂੰ ਪ੍ਰੋਪਰ ਮੰਨ ਲਓ ਵੀ ਸਰਵਿਸ ਦੇਵਾਂਗੇ ਐਜੂਕੇਸ਼ਨ ਦੇ ਰਿਗਾਰਡਿੰਗ ਅਤੇ ਸਟੂਡੈਂਟ ਵੀਜ਼ਾ ਰਿਗਾਰਡਿੰਗ। ਓਕੇ ਮੈਡਮ, ਅਗਰ ਆਪਾਂ ਗੱਲ ਕਰ ਲਈਏ ਜਿਸ ਤਰੀਕੇ ਨਾਲ ਤੁਸੀਂ ਮੌਕ ਟੈਸਟ ਦੀ ਗੱਲ ਕੀਤੀ ਆ, ਲੋਕ ਸੈਚਰਡੇ ਨੂੰ ਲੈਂਦੇ ਆ, ਲੇਕਿਨ ਤੁਸੀਂ ਇੱਥੇ ਸਰਪ੍ਰਾਈਜ਼ਿੰਗਲੀ ਵੀ ਜਿਹੜਾ ਲੈ ਲੈਂਦੇ ਹੋ ਮੌਕ ਟੈਸਟ, ਕੀ ਕਹਿਣਾ ਚਾਹੋਗੇ ਕਿ ਤੁਸੀਂ ਬੱਚਿਆਂ ਨੂੰ ਉਸ ਲੈਵਲ ਤੱਕ ਲੈ ਕੇ ਜਾਣਾ ਚਾਹੁੰਦੇ ਹੋ ਕਿ ਬੱਚੇ ਐਵਰੇਜ ਹੀ ਰਹਿਣ, ਉਹਨਾਂ ਨੂੰ ਹਮੇਸ਼ਾ ਜਿਹੜਾ ਹੈਗਾ ਉਹਨਾਂ ਦਾ ਮਾਈਂਡ ਜਿਹੜਾ ਪ੍ਰਿਪੇਅਰ ਹੋਵੇ? ਸਰ ਮੋਸਟਲੀ ਅਸੀਂ ਟੈਸਟ ਤਾਂ ਸੈਟਰਡੇ ਹੀ ਲੈਂਦੇ ਹਾਂ, ਮੌਕ ਟੈਸਟ ਹਮੇਸ਼ਾ ਸੈਟਰਡੇ ਹੁੰਦਾ। ਸਮ ਟਾਈਮ ਜਿਵੇਂ ਅੱਜ ਸਟੂਡੈਂਟਸ ਕਹਿ ਰਹੇ ਸੀ ਕਿ ਲਾਸਟ ਸੈਟਰਡੇ ਟੈਸਟ ਦਿੱਤਾ, ਉਹ ਵੀ ਰੈਗੂਲਰ ਹੋ ਗਿਆ, ਜਲਦੀ ਫਿਰ ਆ ਗਿਆ, ਉਹਨਾਂ ਨੇ ਇਹੀ ਕਿਹਾ ਕਿ ਅਸੀਂ ਅੱਜ ਰਹਿਣ ਦੀ ਹੈ ਟੈਸਟ ਦੇਣ ਲਈ, ਤਾਂ ਸੋ ਅਸੀਂ ਅੱਜ ਉਹਨਾਂ ਨੂੰ ਮੋਟੀਵੇਸ਼ਨਲ ਸਟੋਰੀਜ਼ ਵਗੈਰਾ ਉਹਨਾਂ ਦੀਆਂ ਸੁਣੀਆਂ, ਉਹਦਾ ਕਰਕੇ ਵੀ ਸਮ ਟਾਈਮ ਅਸੀਂ ਇਹ ਨਹੀਂ ਹੈ ਕਿ ਹਮੇਸ਼ਾ ਐਜੂਕੇਸ਼ਨ 'ਤੇ ਸਟ੍ਰੈਸ ਪਾਉਂਦੇ ਹਾਂ ਬੱਚੇ ਨੂੰ, ਜਾਣੀ ਜੋ ਸਾਡੀ ਐਜੂਕੇਸ਼ਨ ਆ ਉਹ ਲਾਈਕ ਫਨ ਵੀ ਹੋ ਜਾਂਦੀ ਹੈ ਨਾਲ ਨਾਲ ਸਮ ਟਾਈਮ, ਹੈ ਨਾ। ਉਹ ਕਈ ਵਾਰੀ ਸਟੂਡੈਂਟਸ ਨੂੰ ਅਸੀਂ ਉਹਨਾਂ ਨੂੰ ਸੈਟਿਸਫਾਈ ਕਰਨਾ ਚਾਹੁੰਦੇ ਹੁੰਦੇ ਹਾਂ ਹਮੇਸ਼ਾ। ਹੁਣੇ ਹੀ ਰੀਸੈਂਟਲੀ ਸਾਡੇ ਕੋਲ ਇੱਕ ਬੱਚਾ ਸੀਗਾ, ਉਹਦੇ ਹਮੇਸ਼ਾ ਜਦੋਂ ਆਇਆ ਸਾਡੇ ਕੋਲ ਤਾਂ ਉਹਦੇ ਕੋਲ 1 ਜਾਂ 1.5 ਬੈਂਡ ਆਉਂਦਾ ਸੀ। ਮੈਂ ਉਹਦੇ ਪੇਰੈਂਟਸ ਨੂੰ ਵੀ ਕਹਿ ਚੁੱਕੀ ਸੀ ਕਿ ਤੁਸੀਂ ਇਸ ਬੱਚੇ ਨੂੰ ਹਟਾ ਲਓ, ਕਿਉਂ ਪੈਸਾ ਖਰਾਬ ਕਰ ਰਹੇ ਹਾਂ ਕਿ ਇਹ ਬੱਚਾ ਸਕੋਰ ਨਹੀਂ ਲੈ ਸਕਦਾ। ਬਟ ਉਹ ਰੀਸੈਂਟਲੀ ਲਾਸਟ ਵਾਲੇ ਮੌਕ 'ਚੋਂ 2 ਮੌਕ ਹੋ ਗਏ, ਉਹ 9 ਬੈਂਡ ਲੈ ਰਿਹਾ ਵਾ।
ਇਹ ਸਾਡਾ ਮਤਲਬ ਸਕਸੈਸ ਦਾ ਫਸਟ ਸਟੈਪ ਕਹਿ ਲਓ ਜਾਂ ਕੁਛ ਵੀ ਆ, ਕਿਉਂਕਿ ਬੱਚੇ ਤਾਂ ਬਹੁਤ ਸਾਰੇ ਆਉਂਦੇ ਆ, ਬਹੁਤ ਸਾਰਿਆਂ ਨੇ ਸਕੋਰ ਵੀ ਲਏ ਆ, ਬਟ ਉਸ ਬੱਚੇ ਤੋਂ ਸਾਨੂੰ ਇਹ ਉਮੀਦ ਦੇਖ ਕੇ ਬਹੁਤ ਵਧੀਆ ਲੱਗਿਆ ਕਿ ਬੜਾ ਅੱਛਾ ਲੱਗ ਰਿਹਾ ਵੀ ਹਾਂ ਉਹ ਬੱਚਾ ਇੰਨੇ ਸਕੋਰ ਵੀ ਲੈ ਸਕਦਾ। ਕਦੇ ਅਸੀਂ ਸੋਚਿਆ ਨਹੀਂ ਸੀ ਕਿ ਉਹ ਇੰਨੇ ਸਕੋਰ ਲੈ ਜੂ। ਅਸੀਂ ਤਾਂ ਉਹਦੇ ਪੇਰੈਂਟਸ ਨੂੰ ਇਹ ਕਿਹਾ ਸੀ ਇਹਨੂੰ ਛੱਡੋ ਰਹਿਣ ਦਿਉ। ਸਾਡਾ ਮਕਸਦ ਇਹ ਨਹੀਂ ਹੁੰਦਾ ਕਿ ਅਸੀਂ ਫੀਸਾਂ ਲਈ ਚੱਲੋ, ਫੀਸਾਂ ਆ ਹੀ ਜਾਂਦੀਆਂ ਸਾਡੀਆਂ, ਅਸੀਂ ਇਹ ਨਹੀਂ ਸੋਚ ਰਹੇ ਗੇ। ਸਾਡਾ ਮਕਸਦ ਹੁੰਦਾ ਕਿ ਬੱਚਾ ਆ ਗਿਆ ਸਾਡੇ ਕੋਲ, ਉਹ ਕੁਛ ਨਾ ਕੁਛ ਆਪਣਾ ਫਿਊਚਰ ਬਣਾ ਕੇ ਜਾਵੇ। ਹਾਂ, ਫੀਸ ਲੈਣੀ ਇੱਕ ਸਾਡੀ ਰਿਕੁਆਇਰਮੈਂਟ ਆ, ਉਹ ਸਾਡੀ ਮਜਬੂਰੀ ਆ, ਸਟੱਡੀ ਸਾਡਾ ਸ਼ੌਂਕ ਸੀ, ਸੋ ਤਾਂ ਕਰਕੇ ਇੰਸਟੀਟਿਊਟ ਓਪਨ ਕੀਤਾ। ਹਮੇਸ਼ਾ ਅਸੀਂ ਇੱਦਾਂ ਹੀ ਰੱਖਾਂਗੇ, ਜੋ ਸਾਡਾ ਸ਼ੌਂਕ ਆ ਉਹਨੂੰ ਵੀ ਪੂਰਾ ਕਰਾਂਗੇ, ਅਤੇ ਥੋੜ੍ਹਾ ਬਹੁਤਾ ਜੋ ਫੀਸਾਂ ਲੈਂਦੇ ਹਾਂ ਉਹ ਸਾਡੀ ਰਿਕੁਆਇਰਮੈਂਟ ਆ, ਉਹ ਬਿਜ਼ਨਸ ਨਹੀਂ ਚੱਲਦਾ, ਉਹ ਤਾਂ ਕਰਕੇ ਆ। ਓਕੇ, ਆਪਣੇ ਟੀਚਰ ਨੂੰ ਤੁਸੀਂ ਕਹਿੰਦੇ ਹੋ ਕਿ ਪੜ੍ਹਾਉਣ ਦਾ ਸਟਾਈਲ ਤੁਹਾਡਾ, ਜਿਹੜਾ ਜਿੱਦਾਂ ਤੁਸੀਂ ਕਿਹਾ ਕਿ ਮਿਊਜ਼ ਬੇਸ ਦੇ ਨਾਲ ਪੜ੍ਹਾਉਣਾ, ਕਿ ਬੱਚਿਆਂ ਦੀ ਈ ਜ਼ੋਨ 'ਚ ਰਹਿਣ, ਤੁਹਾਡਾ ਪੜ੍ਹਾਉਣ ਦਾ ਸਟਾਈਲ ਵੀ ਉਹ ਆ ਕਿ ਜਿਹਦੇ 'ਚ ਈ ਜ਼ੋਨ 'ਚ ਬੱਚੇ ਰਹਿੰਦੇ ਆ, ਔਰ ਉਹਨਾਂ ਨੂੰ ਸੈਂਟੀਫਿਕਲ ਗੱਲਾਂ, ਉਹਨਾਂ ਨੂੰ ਕਮਰਸ਼ੀਅਲ ਗੱਲਾਂ, ਉਹਨਾਂ ਨੂੰ ਹਰ ਚੀਜ਼ ਦੇ ਨਾਲ ਤੁਸੀਂ ਜੋੜ ਦਿਓ, ਕਿ ਐਗਜ਼ਾਮਪਲਾਂ ਦੇ ਕੇ ਇੰਗਲਿਸ਼ ਮਤਲਬ ਤੁਹਾਡਾ ਸਿਖਾਉਣ ਦਾ ਢੰਗ ਵੀ ਬੜਾ ਪਿਆਰਾ ਜੀ। ਦੇਖੋ ਸਰ, ਇੱਦਾਂ ਨਹੀਂ ਹੈ, ਅਸੀਂ ਬੱਚੇ ਨੂੰ ਹਮੇਸ਼ਾ ਸਟ੍ਰੈਸ ਨਾਲ ਹੀ ਪੜ੍ਹਾਉਂਦੇ ਕਿ ਹਾਂ ਤੁਸੀਂ ਸਟ੍ਰੈਸ ਲਓ, ਆਈਲੈਟਸ ਦਾ ਸਟ੍ਰੈਸ ਲਓ, ਜਾਂ ਕਿ ਅਸੀਂ ਵੈਸੇ ਓਨਲੀ ਕੱਲਾ ਆਈਲੈਟਸ ਨਹੀਂ ਕਰਵਾ ਰਹੇ, ਅਸੀਂ ਪੀਟੀ ਵੀ ਕਰਵਾ ਰਹੇ ਹਾਂ, ਡਾਲਿੰਗੋ ਵੀ ਕਰਵਾ ਰਹੇ ਹਾਂ, ਜੋ ਵੀ ਮਤਲਬ ਬਾਹਰ ਜਾਣ ਦੇ ਜੋ ਕੋਰਸਸ ਆ ਸਾਰੇ ਸੈਲ ਪੇਪਰ, ਡਲਿੰਗੋ, ਆਈਲੈਟਸ, ਪੀਟੀ ਸਭ ਕੁਝ ਕਰਵਾਉਂਦੇ ਹਾਂ। ਉਹ 'ਚ ਅਸੀਂ ਇਹ ਨਹੀਂ ਸੋਚਦੇ ਕਿ ਇਹ ਬੱਚੇ ਨੂੰ ਸਟ੍ਰੈਸ ਨਾਲ ਪੜ੍ਹਾਇਆ ਜਾਵੇ, ਅਸੀਂ ਬੱਚੇ ਨੂੰ ਇਹ ਚਾਹੁੰਦੇ ਜਿੰਨਾ ਉਹ ਕੰਫਰਟੇਬਲ ਮਹਿਸੂਸ ਕਰੇ ਓਨਾ ਹੀ ਉਹਨੂੰ ਪੜ੍ਹਾਇਆ ਜਾਵੇ। ਜਦੋਂ ਲੱਗਦਾ ਕਿ ਬੱਚਾ ਬਰਡਨ ਮਹਿਸੂਸ ਕਰਦਾ, ਤਾਂ ਅਸੀਂ ਉਹਨੂੰ ਕੋਸ਼ਿਸ਼ ਕਰਦੇ ਹਾਂ ਕਿ ਉਹਨੂੰ ਕੋਈ ਹੋਰ ਮੋਟੀਵੇਸ਼ਨਲ ਸਟੋਰੀ ਸੁਣਾਈ ਜਾਵੇ, ਜਾਂ ਕੋਈ ਫਨ ਟੀਚਾ ਕਰਕੇ ਅਸੀਂ ਉਹਨੂੰ ਐਡਜਸਟ ਕਰਦੇ ਹਾਂ। ਬਟ ਮੈਂ ਹਮੇਸ਼ਾ ਅਸੀਂ ਇਹੀ ਸੋਚਿਆ ਵਾ ਸਾਰੇ ਬੱਚਿਆਂ ਨੂੰ ਜੋ ਵੀ ਕਰਵਾਉਂਦੇ ਹਾਂ, ਸਾਰੇ ਬੱਚਿਆਂ ਨੂੰ ਇਹੀ ਸੋਚਿਆ ਵੀ ਜਿੰਨਾ ਹੋ ਸਕੇ ਉਹ ਈਜ਼ੀ ਵੇ ਨਾਲ ਪੜ੍ਹੇਗਾ ਤਾਂ ਉਹ ਸਕੋਰ ਲੈ ਸਕੇਗਾ। ਜੇ ਮੰਨ ਲਾ ਕਿ ਅਸੀਂ ਹਮੇਸ਼ਾ ਮੌਕ ਟੈਸਟ ਦੇ ਵਿੱਚੋਂ ਮੋਸਟਲੀ ਸੈਂਟਰਾਂ ਵਾਲੇ ਕੀ ਕਰਦੇ ਆ ਕਿ ਬੱਚੇ ਦੇ 4.5 ਸਾਢੇ 5 ਤੋਂ ਉੱਪਰ ਸਕੋਰ ਨਹੀਂ ਲਾਉਂਦੇ, ਉਹਨਾਂ ਦਾ ਕੀ ਚੱਕਰ ਹੁੰਦਾ? ਜੇ ਬੱਚੇ ਦੇ 4.5 ਜਾਂ 5.5 ਤੋਂ ਉੱਪਰ ਸਕੋਰ ਲਗਾ ਦਿੱਤੇ ਤਾਂ ਉਹ ਬੱਚਾ ਪੱਕਾ ਟੈਸਟ ਭਰੇਗਾ। ਬਟ ਅਸੀਂ ਇਹ ਚੀਜ਼ ਨਹੀਂ ਸੋਚਦੇ, ਅਸੀਂ ਇਹ ਚੀਜ਼ ਸੋਚਦੇ ਹਾਂ ਕਿ ਜੇ ਇਹ ਬੱਚਾ ਟੈਸਟ ਦਊਗਾ, ਇਹਦੇ ਸਕੋਰ ਵਧੀਆ ਆਉਂਦੇ ਆ, 7, 7.5, 8 ਵੈਂਡ ਆਉਂਦੇ ਆ, ਇਹ ਬੱਚਾ ਟੈਸਟ ਦਊਗਾ, ਇਸ ਬੱਚੇ ਦੇ ਨਾਲ ਸਾਡੇ ਕੋਲ ਹੋਰ ਬਹੁਤ ਸਾਰੇ ਬੱਚੇ ਆਉਣਗੇ ਕਿਉਂਕਿ ਉਹਦੇ ਸਕੋਰ ਵਧੀਆ ਆਊਗਾ। ਮੋਸਟਲੀ ਇੰਸਟੀਟਿਊਟਸ ਦਾ ਇਹ ਹੁੰਦਾ ਕਿ ਬੱਚੇ ਦੇ ਸਕੋਰ ਲਗਾ ਤੇ ਇਹਨੇ ਪੇਪਰ ਦੇ ਦੇਣਾ, ਇਹ ਬੱਚਾ ਸਾਡੇ ਕੋਲ ਜਾਊਗਾ। ਬਟ ਅਸੀਂ ਕਦੇ ਇਹ ਚੀਜ਼ ਨੂੰ ਨਹੀਂ ਲੈ ਕੇ ਚੱਲੇ, ਅਸੀਂ ਹਮੇਸ਼ਾ ਸਟੱਡੀ ਨੂੰ ਲੈ ਕੇ ਹੀ ਚੱਲੇ ਹਾਂ ਜਿਹੜੀ ਚੀਜ਼। ਹੁਣ ਤੁਹਾਡਾ ਲੰਬਾ ਤਜਰਬਾ, 7 ਸਾਲ ਦਾ ਤੁਹਾਡਾ ਜਗਰਾਵਾਂ 'ਚ ਤਜਰਬਾ, ਉਹ ਤੋਂ ਪਹਿਲਾਂ ਵੀ ਤੁਸੀਂ ਬਹੁਤ ਵਧੀਆ ਵਧੀਆ ਇੰਸਟੀਟਿਊਟ ਪੜ੍ਹਾਇਆ, ਕੀ ਕਹਿਣਾ ਚਾਹੋਗੇ ਕਿ ਉਸ ਸਮੇਂ ਦੀ ਜਿਹੜੀ ਸਿਸਟਮ ਸੀਗਾ, ਉਸ ਸਮੇਂ ਦੇ ਉੱਤੇ ਇਹ ਚੀਜ਼ਾਂ ਥੋੜ੍ਹੇ ਜਿਹੇ ਪ੍ਰੈਸ਼ਰ ਵਾਲੀਆਂ ਸੀਗੀਆਂ ਜਾਣ ਦਾ ਜਿਹੜਾ, ਲੇਕਿਨ ਹੁਣ ਜਿਵੇਂ ਕ੍ਰਾਈਟੀਰੀਆ ਆ ਗਿਆ, ਜਿੱਦਾਂ ਹੁਣ ਬੱਚਿਆਂ ਦਾ ਮਾਇੰਡ ਸੈਟਅਪ ਬੜਾ ਡਿਵੈਲਪ ਆ ਅੱਗੇ ਨਾਲੋਂ, ਲੋਕ ਬੱਚੇ ਜਿਹੜੇ ਹੈਗੇ ਔਨਲਾਈਨ ਜ਼ਿਆਦਾ ਹੋ ਗਏ ਨੇ, ਕੀ ਕਹਿਣਾ ਚਾਹੋਗੇ ਕਿ ਉਦੋਂ ਦਾ ਐਕਸਪੀਰੀਅੰਸ ਤੁਹਾਡਾ ਤਾਂ ਹੁੰਦਾ, ਤੁਹਾਨੂੰ ਲੱਗਦਾ ਕਿ ਹੁਣ ਅੱਗੇ ਨਾਲ ਬੱਚੇ ਸ਼ਾਈਨਿੰਗ ਵੀ ਜ਼ਿਆਦਾ, ਬ੍ਰੇਨ ਉਹਨਾਂ ਦਾ ਜ਼ਿਆਦਾ ਸ਼ਾਰਪ ਆ ਗਿਆ? ਸਰ, ਇਹ ਤਾਂ ਹੈ ਹੀ ਆ। ਪਹਿਲਾਂ ਇੱਦਾਂ ਹੁੰਦਾ ਸੀ, ਲਾਈਕ ਸੋਸ਼ਲ ਮੀਡੀਆ ਨਹੀਂ ਸੀ, ਬੱਚਿਆਂ ਨੂੰ ਬਹੁਤ ਸਾਰੀ ਪ੍ਰੋਬਲਮ ਆਉਂਦੀ ਸੀ, ਜਿਵੇਂ ਲਿਸਨਿੰਗ ਵਗੈਰਾ ਕਰਨੀ ਆ, ਬੱਚਿਆਂ ਨੇ ਪੈਨ ਡਰਾਈਵ ਵਗੈਰਾ 'ਚ ਕਾਪੀਜ਼ ਵਗੈਰਾ ਕਰਨੀ ਆ, ਫਿਰ ਲਿਸਨਿੰਗ ਵਗੈਰਾ ਘਰੇ ਕਰਨੀ। ਹੁਣ ਜੋ ਅਸੀਂ ਇੱਥੇ ਲਿਸਨਿੰਗ, ਰੀਡਿੰਗ ਵਗੈਰਾ ਕੁਛ ਵੀ ਕਰਵਾਉਂਦੇ ਹਾਂ ਤਾਂ ਉਹ ਆਪਣਾ ਨੈੱਟ ਵਗੈਰਾ 'ਤੇ ਔਨਲਾਈਨ ਸਰਚ ਕਰਕੇ ਵੀ ਪ੍ਰੈਕਟਿਸ ਕਰਦੇ ਹਾਂ, ਈਵਨ ਕਿ ਅਸੀਂ ਔਨਲਾਈਨ ਕਲਾਸਿਸ ਵੀ ਦਿੰਦੇ ਹਾਂ, ਉਹਦੇ 'ਚ ਵੀ ਅਸੀਂ ਜੋ ਕਰਦੇ ਉਹ ਸੋਸ਼ਲ ਮੀਡੀਆ ਦੇ ਰਾਹੀਂ ਕਲਾਸ ਦਿੰਦੇ ਹਾਂ। ਉਹ ਸੋ ਕਾਫੀ ਫਰਕ ਆ ਪਿਛਲੇ ਨਾਲੋਂ ਅਤੇ ਹੋਣ ਵਾਲਾ। ਬੜਾ ਕਰੋਨਾ ਦਾ ਐਪੀਡੈਮਿਕ ਆਇਆ, ਬੜਾ ਔਖਾ ਸਮਾਂ ਆਇਆ, ਉਹਦੇ 'ਚ ਵੀ ਤੁਸੀਂ ਸਰਵਾਈਵ ਕੀਤਾ, ਔਰ ਆਪਣੇ ਬੱਚਿਆਂ ਦਾ ਤੁਸੀਂ ਨੁਕਸਾਨ ਨਹੀਂ ਹੋਣ ਦਿੱਤਾ ਉਹਨਾਂ ਨੂੰ ਔਨਲਾਈਨ ਦੇ 'ਚ, ਕਿਉਂਕਿ ਤੁਹਾਡਾ ਪੁਰਾਣਾ ਐਕਸਪੀਰੀਅੰਸ ਸੀਗਾ, ਤੁਸੀਂ ਔਨਲਾਈਨ ਵੀ ਬੱਚਿਆਂ ਨਾਲ ਟੱਚ 'ਚ ਰਹੇ। ਹਾਂਜੀ ਸਰ, ਜਦੋਂ ਕਰੋਨਾ ਦੇ ਟਾਈਮ 'ਚ ਆਇਆ ਪ੍ਰੋਬਲਮ ਹੁੰਦੀ ਆ ਤਾਂ ਉਸ ਟਾਈਮ ਵੀ ਅਸੀਂ ਬੱਚਿਆਂ ਨੂੰ ਔਨਲਾਈਨ ਕਲਾਸਿਸ ਦਿੱਤੀਆਂ, ਕੁਛ ਬੱਚਿਆਂ ਨੂੰ ਅਸੀਂ ਘਰੇ ਵੀ ਕਲਾਸਿਸ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਤਾਂ ਕਿ ਉਹਨਾਂ ਨੂੰ ਜੋ ਮਟੀਰੀਅਲ ਉਹ ਸੀ ਉਹ ਅਸੀਂ ਘਰ ਤੋਂ ਪ੍ਰੋਵਾਈਡ ਕਰ ਦਿੰਦੇ ਸੀ, ਉਹ ਬੱਚਾ ਮਟੀਰੀਅਲ ਲੈ ਕੇ ਆਪਣੀ ਪ੍ਰੈਕਟਿਸ ਘਰੇ ਕਰ ਲੈਂਦਾ ਸੀ, ਔਰ ਜੋ ਉਹਨੂੰ ਕੋਈ ਪ੍ਰੋਬਲਮ ਹੁੰਦੀ ਸੀ ਤਾਂ ਉਹ ਔਨਲਾਈਨ ਸਾਡੇ ਨਾਲ ਕਲਾਸ ਲੈ ਲੈਂਦਾ ਸੀ, ਇਹ ਕਲਾਸਿਸ ਪ੍ਰੋਵਾਈਡ ਕੀਤੀ। ਜਿਹੜਾ UK ਦਾ ਵਿਦਾਊਟ ਆਈਲੈਟਸ ਵੀਜ਼ਾ ਲੱਗਦਾ, ਇਹ ਲੱਗਦਾ ਵਾ ਆਫਟਰ ਗ੍ਰੈਜੂਏਸ਼ਨ। ਬਹੁਤ ਜ਼ਿਆਦਾ ਬੱਚੇ ਸਾਨੂੰ ਕਾਲਸ ਵਗੈਰਾ ਕਰਦੇ ਆ ਕਿ ਤੁਹਾਡੇ ਮੰਨ ਲਓ ਐਡਵਰਟਾਈਜ਼ਮੈਂਟ ਹੋਈ ਆ, ਤੁਹਾਡੇ ਵੀਜ਼ੇ ਲੱਗੇ ਆ, ਕਿ ਮੰਨ ਲਓ ਆਫਟਰ ਪਲੱਸ ਟੂ ਕਿਉਂ ਨਹੀਂ ਲੱਗਦੇ ਹੈਗੇ ਵੀਜ਼ੇ। ਆਫਟਰ ਪਲੱਸ ਟੂ ਦੇ ਵਿੱਚ ਯੂਨੀਵਰਸਿਟੀਜ਼ ਇੱਦਾਂ ਕਰਦੀ ਆ ਕਿ ਜਿਹੜੇ ਮੰਨ ਲਓ ਮਾਸਟਰਸ ਕੋਰਸ ਵਾਸਤੇ ਜਾਂਦੇ ਆ ਉਹਨਾਂ ਦੇ ਹੀ ਵੀਜ਼ੇ ਲੱਗਦੇ ਆ ਵਿਦਾਊਟ ਆਈਲੈਟਸ। ਕਿਸੇ ਵੀ ਬੱਚੇ ਨੇ ਵਿਦਾਊਟ ਆਈਲੈਟਸ UK ਦਾ ਵੀਜ਼ਾ ਅਪਲਾਈ ਕਰਨਾ ਹੋਵੇ, ਆਫਟਰ ਗ੍ਰੈਜੂਏਸ਼ਨ ਹੀ ਹੋਵੇ ਤਾਂ ਬੈਸਟ ਆ। ਕੀ ਮੈਸੇਜ ਤੁਹਾਡਾ ਰਹੂਗਾ, ਜਿੱਦਾਂ ਤੁਸੀਂ ਦੋਨੇ ਜਾਣੇ ਇੱਥੇ ਸੇਵਾ ਕਰ ਰਹੇ ਹੋ ਔਰ ਰੋਂਗ ਦੀ ਕਲੋਕ ਤੁਸੀਂ ਹੁੰਦੇ ਹੋ, ਕਿਉਂਕਿ ਮੈਡਮ ਜਿਹੜੇ ਹੈਗੇ ਆ ਬੜੇ ਸਟ੍ਰਿਕਟ ਵੀ ਨੇ ਔਰ ਬੜੇ ਕੰਪਲੀਮੈਂਟਰੀ ਵੀ ਨੇ ਬੱਚਿਆਂ ਦੇ ਨਾਲ, ਕੀ ਕਹਿਣਾ ਚਾਹੋਗੇ ਕਿ ਜਦੋਂ ਆਪ ਮਾਲਕ ਇੱਥੇ ਬੈਠਾ ਹੈਗਾ ਔਰ ਹਰ ਕਮਰੇ ਦੇ ਵਿੱਚ ਤੁਹਾਡਾ ਆਪਣਾ ਧਿਆਨ ਆ,
गर्ल्स तो ज़्यादा वा साढ़े को एक्चुअली पढ़ाई के नाल नाल सेफ्टी भी चाहिए है मेन जी मेन गल आ कि साढ़े को गर्ल्स ज़्यादा होने का कारण यही है कि साढ़े को हुलड़बाजी है नहीं गी असी किसी इंस्टीट्यूट के हुलड़बाजी नहीं करते। दूसरी गल कि साढ़े को प्रोपर सीसीटीवी कैमरे लगे आ हर एक क्लास के सीसीटीवी कैमरा वा कि बच्चा की मान लो कर रहा वा सानू प्रोपर जानकारी मिलती पई आ। दूसरी गल एक होर कि जोड़े भी बच्चे साढ़े को आइलस कर आते पी टी कर आते साढ़े मान लो भी बैक तो जोड़े मान लो पहला मान लो भी रिजल्ट आ चुके आ वो रिजल्ट बहुत वधिया सी बहुत वधिया रिजल्ट आया साढ़े टोटल रिजल्ट जिन्ने आए आ सैवन प्लस बैंड ही आया बच्चों के तो मोस्टली हम जो नवे रिजल्ट आ रहे हैं तो सानू पता भी बच्चों के बैंड स्कोर बहुत वधिया होणगे। हाँ जी थैंक यू मैम। मैं काफ़ी खुश हाँ इतों के टीम मैंबरस तो पूरे स्टाफ तो क्योंकि जिस दिन मैं शुरू किया मैं बिल्कुल भी किसी भी चीज़ बारे नॉलेज नहीं सी आइलेट्स बारे बट हूँ मैं काफ़ी अच्छा रिकवर कर लिया। मेरे सारे टीचर्स बहुत सारे कोपरेट करते हैं गे तो ऑलमोस्ट सारे ने वधिया सिखाया जितों तक मैं अपने आप को देखा अपने आप को करिया तो मैं काफ़ी अचीव किया तो मैं बहुत सैटिस्फैक्शन हाँ सैटिस्फाइड हाँ। तो मैं सारे रेकमेंड करूँगी कि जे कुछ करना अचीव करना अपना हार्डवर्क कर लो तो प्लस एक बार इतने आके जरूर अपना ट्राई करो कि जो तुम अपने बैंड स्कोर कवर करना चाहते हो। देर इज़ नो डाउट दैट इन दिस इंस्टीट्यूशन स्टूडेंट्स आर नॉट ओनली लर्न हाउ टू इम्प्रूव देयर बैंड्स बट ऑल्सो लर्न how to maintain discipline life and personality development also play important role in everyone life and teachers and every student cooperate with every student and help to motivate and encourage their abilities to become more successful। तो हफ्ता हो गया इतनी क्लासेस लगाती हूँ मतलब इतों का स्टाफ बहुत ही इफेक्टिव तो सिंपल वे मैं टीच करता है तो ईस्ट और वैसट ड्रीम वे इज़ बेस्ट। ਤੁਸੀਂ ਇੱਥੇ ਪੀ ਟੀ ਦੀਆਂ ਕਲਾਸਾਂ ਲੈ ਰਹੇ ਹੋ ਕੀ ਕਹਿਣਾ ਚਾਹੋਗੇ ਕਿ ਦੇਰ ਆਰ ਨੰਬਰ ਆਫ ਪੀ ਸੀਜ਼ ਔਰ ਬੱਚੇ ਜਿਹੜੇ ਹੈਗੇ ਆ ਇਹ ਜੋਨ ਦੇ ਵਿੱਚ ਨੇ ਔਰ ਉਹਨਾਂ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਇੱਥੇ ਸਿਖਲਾਈ ਦਿੱਤੀ ਜਾਂਦੀ ਹੈ। ਹਾਂਜੀ ਮੇਰਾ ਨਾਮ ਨਵਦੀਪ ਕੌਰ ਹੈ ਮੈਂ ਪੀ ਟੀ ਦੀ ਟੀਚਰ ਹਾਂ ਆਈ ਗੋਟ 75 ਮਾਰਕਸ ਇਨ ਪੀ ਟੀ ਕਾਫੀ ਬੱਚੇ ਆਉਂਦੇ ਨੇ ਕਿਉਂਕਿ ਇਹਦੀ ਸਟੱਡੀ ਬਹੁਤ ਵਧੀਆ ਕਰਵਾਈ ਜਾਂਦੀ ਹੈ ਸੋ ਹਰੇਕ ਬੱਚਿਆਂ ਨੂੰ 3 ਘੰਟਿਆਂ ਦਾ ਟਾਈਮ ਦਿੱਤਾ ਜਾਂਦਾ ਹੈ ਪੀ ਸੀ 'ਚ ਔਰ ਹਰੇਕ ਬੱਚੇ ਨੂੰ ਅਲੱਗ ਅਲੱਗ ਪੀ ਸੀ ਪ੍ਰੋਵਾਈਡ ਨੇ ਉਹਨਾਂ ਦੇ ਆਈ ਡੀਜ਼ ਵੀ ਪ੍ਰੋਵਾਈਡ ਨੇ ਹਰੇਕ ਬੱਚੇ ਦੇ ਇਕੱਲੇ ਇਕੱਲੇ ਆਈ ਡੀਜ਼ ਪ੍ਰੋਵਾਈਡ ਨੇ ਬੱਚਿਆਂ ਨੂੰ ਪ੍ਰੋਪਰ ਮੌਕ ਟੈਸਟ ਹੋਏ ਜਾਂਦੇ ਨੇ ਸੈਚਰਡੇ।